Cake Square on December 5, 2009. It's been 10 years now. Since day one, GB Singh, through his new era electronics and air conditioning, has been looking after all our business needs. New era electronic Dugri. पिछले 8-10 साल तो ਅਸੀਂ ਇਹਨਾਂ ਨਾਲ ਜੁੜੇ ਹੋਏ ਆ। ਇਹਨਾਂ ਦੇ ਅਪਲਾਈਐਂਸਸ ਰੇਂਜ ਕਾਫੀ ਅੱਛੀ ਹੈ। We are fully satisfied with their services. ਸਾਡੇ ਸ਼ੋਰੂਮ ਆਫਿਸ ਘਰੇ ਸਾਰੇ ਇਹਨਾਂ ਦੇ ਹੀ ਅਪਲਾਈਐਂਸਸ ਲੱਗੇ ਹੋਏ ਨੇ। ਮੈਂ ਗੁਰਵਿੰਦਰ ਪਾਲ ਸਿੰਘ, ਮੈਨੇਜਿੰਗ ਡਾਇਰੈਕਟਰ ਫੈਲਕਨ ਗਾਰਡਨ ਟੂਰ ਪ੍ਰਾਈਵੇਟ ਲਿਮਟਿਡ। ਅਸੀਂ ਨਿਊ ਐਰਾ ਇਲੈਕਟ੍ਰੋਨਿਕਸ ਦੇ ਨਾਲ ਕਾਫੀ ਚਿਰ ਤੋਂ ਡੀਲ ਕਰ ਰਹੇ ਹਾਂ। ਨਿਊ ਐਰਾ ਇਲੈਕਟ੍ਰੋਨਿਕਸ ਤੋਂ ਅਸੀਂ ਇਲੈਕਟ੍ਰੋਨਿਕ ਇਕੁਇਪਮੈਂਟ ਜਿਹੜੇ ਕਿ ਸਾਡੇ ਪਲਾਂਟ ਦੇ ਵਿੱਚ ਰਿਕੁਆਇਰਡ ਹੁੰਦੇ ਹਨ ਉਹ ਅਸੀਂ ਖਰੀਦਦੇ ਹਾਂ। ਆਫਟਰ ਸੇਲ ਸਰਵਿਸ ਐਂਡ ਕਸਟਮਰ ਡੀਲਿੰਗ ਬੜੀ ਅੱਛੀ ਹੈ, ਸਹਿਯੋਗ ਵਾਲੀ ਹੈ। ਸਟਾਰਟਿੰਗ ਤੋਂ ਇੱਥੇ ਆ ਰਹੀ ਹਾਂ। ਜਦੋਂ ਸਟਾਰਟ ਹੋਇਆ ਸੀ ਅੱਛਾ, ਇਹਨਾਂ ਦੀ ਸਰਵਿਸ ਬਹੁਤ ਅੱਛੀ ਰਹੀ ਹੈ। ਹਰ ਸਾਲ ਜਦੋਂ ਵੀ ਸਰਵਿਸਿੰਗ ਵਗੈਰਾ ਕਰਵਾਉਣੀ ਹੁੰਦੀ ਹੈ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਸ਼ਾਪ ਤੇ ਵੀ ਅਸੀਂ ਏਸੀ ਲਗਵਾਏ ਨੇ, ਸਾਰੇ ਫਾਈਨੈਂਸ ਹੀ ਕਰਵਾਏ ਸੀਗੇ, ਇਹ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਮੈਂ ਫ੍ਰਿਜ ਪਰਚੇਜ਼ ਕੀਤਾ ਸੀ ਤੇ ਇਹਨਾਂ ਦੇ ਕਾਫੀ ਅੱਛੀਆਂ ਆਫਰਸ ਲੱਗੀਆਂ ਮੈਨੂੰ। 70,000 ਰੁਪਏ ਦੀ ਮੇਰੀ ਫ੍ਰਿਜ ਸੀ, 15,000 ਰੁਪਏ ਮਿਨੀਮਮ ਮੈਨੂੰ ਜਿਹੜਾ ਕੈਸ਼ਬੈਕ ਆਇਆ। बहुत अच्छा स्टोर है, जरूर सबको एक बार विजिट करना चाहिए। ਅਸੀਂ ਇਹਨਾਂ ਨਾਲ ਜੁੜੇ ਰਹਿਣਾ ਪਸੰਦ ਕਰਦੇ ਹਾਂ और मैं बहुत सेटिस्फाइड है। I think it's best in the city.